ਦੇਨੇ ਮੇਰੇ ਕੋ ਸ਼ਿਕਰ ਕਾਇਆ ਪਾਇਆ ਕਹਣਾ ਕੈਸਾ ਬੇਸਤਾ ਤੇ ਕੋ ਸ਼ਿਕਰ ਪਾਤਾ ਸਾਰੀ ਸਿੱਕਾਂ ਤੇ ਲਿਆ ਹੋਰ ਘੋਲ ਕੇ ਪਾ ਦੇ ਤੂੰ ਦੇ ਨਾ ਘੋਲ ਕੇ ਬੜਾ ਲੱਸੀ ਪਾਉਣ ਦੇ ਆ ਮੈਂ ਇੱਥੇ ਮੈਂ ਨਹੀਂ ਖੋਲਣ ਆਇਆ ਸਾਰੀ ਜ਼ਿੰਦਗੀ ਚਾਰੇ ਮੈਂ ਇਹਦੇ ਖੋਲ ਦਾ ਮੈਂ ਵੀ ਖੋਲ ਦਾ ਇਹ ਤਾਂ ਤੱਤਾ ਡਾਰਕ ਬ੍ਰਾਊਨ ਸਲਾਮ ਅਲੈਕਮ ਵਾਲੇਕਮ ਤੇ ਗੱਡੀਆਂ ਸੁਣੇ ਨੇ ਤੈਨੂੰ ਛੱਡ ਦੇ ਗੱਡੀਆਂ ਕਿਉਂ ਛੱਡ ਦੇ ਦੁਕਾਨਾਂ ਕੀ ਗੱਲ ਗੱਡੀ ਫੜ ਲੈ ਉੱਠ ਪੈ ਉਹ ਬਾਹਰ ਸੀ ਇਹ ਜਾਣਾ ਮੈਂ ਕਹਿੰਦਾ ਕੱਲ ਤੂੰ ਬਾਹਰ ਦੇ ਨਾਲ ਨਹੀਂ ਵੀ ਗੱਡੀ ਫੜ ਲੈ ਮੈਂ ਤੈਨੂੰ ਕਿਤੋਂ ਕਹਿ ਤੂੰ ਬਾਹਰ ਦੇ ਨਾਲ ਮੁਖ ਹੈ ਆ ਤੇ ਆ ਜਾ ਕੰਮ ਕਰਨ ਦੇ ਤੇਰੇ ਰੰਗ ਵਾਲੇ ਤੇ ਭਰਤੀ ਨਹੀਂ ਕਰਦੇ ਉੱਥੇ ਕੈਸਾ ਤੇਰਾ ਮੋਬਲ ਵਾਲਾ ਰੰਗ ਵਾ अगला टायर बेच दवा लाग टायर ला लो पाए दो गड्डी सही करा के बेचना टैंकी टापे हैंडल एक ही करना था हैंडल था ग्राही सेट ओ पा तू जो इना काम कराना कि ते नवी ले ला ए सारा कुछ सही है ते फिर करना के दा हॉर्न सही करना ए सारा कुछ सही है दा क्लच लीवर अच्छा गियर लीवर हां थल्ले वाला स्टैंड ओ पा तू गड्डी सही करवाया कि मैं दिखाउणा आ ए भी सही है हां ए भी सही है की करना पिछला चक्का जो डलक अच्छा ए नहीं मारना पिछला चक्का अच्छा चंगी पड़ी डलक नहीं मारता नहीं मारता तो फिर करना की है रेस दी तार टुकनी है कि पौनी है बिल्कुल सही है अच्छा। अगली ब्रेक ते पा तू मेनू कल ही दसन दिया यार मैं मौत दे खूह चलाउनी है क्या मैं तेरे को रेंट ते लैन आया एदी अगली लैट बलदी बिल्कुल सही है कोई मसला नहीं ते पा फिर करना की सिर बनया की गल दंडियां कटन दई लंगर हेलीकॉप्टर सही करा घर फोन कर दे भी तुम तीन साल लग जाने गड्डी नवी गड्डी कढ़ाई नवी जीरो मीटर का ਨਵੀਂ ਕਢਾਈ ਹੈ ਹਾਂਜੀ ਸਾਰੇ ਕਾਗਜ਼ ਨਹੀਂ ਉਤਰੇ ਬਾਹ ਕਿੱਕ ਮਾਰਿਆ ਉਹਦਾ ਅੰਦਰ ਪੈਟਾ ਹੀ ਲੰਡੇ ਆ ਉਹ ਨਵੀਂ ਕਿੱਥੇ ਕਢਾ ਲਈ ਕਾਰ ਬੋਲੀ ਗੱਡੀ 0 ਮੀਟਰ ਆ ਇਹ ਉਹ ਗੱਡੀ ਆ ਜਿਹਨੂੰ ਚੋਰ ਚੋਰ ਕੇ ਲੁੱਟ ਲੈਂਦੇ ਮੈਂ ਨਾ ਦੋਤੀਆਂ ਦਾ ਕੰਮ ਕਰਦਾ ਦੁੱਧ ਪਹੁੰਚ ਜਾਂਦੇ ਆ ਤੇ ਇਹਨੂੰ ਵੀ ਇੱਕ ਗਲਾਸ ਪਾ ਦਿਆ ਕਰਦੇ ਬਾਹ ਜਿੰਨੀ ਉਹਦੀ ਸਿਹਤ ਆ ਦੇਖ ਤਾਂ ਸਹੀ ਉਹਦੀਆਂ ਗੱਲਾਂ ਅੰਦਰ ਨੂੰ ਵੜ ਗਈਆਂ ਤੇ ਮੈਂ ਉਹ ਤਾਂ ਕੰਮ ਕਰਦਾ ਇੱਥੇ ਤੇ ਪਾ ਮੈਂ ਤੈਨੂੰ ਮੱਝ ਲੈ ਕੇ ਦੇਣੀ ਹੈ ਯਾਰ ਕਰਨਾ ਕੀ ਇਹਦਾ ਹੈ ਕਰਨਾ ਕੀ ਨਵੀਂ ਗੱਡੀ ਨਵੀਂ ਗੱਡੀ ਹੈ ਤੋਦੀਆਂ ਦਾ ਕੰਮ ਕਰਦਾ ਤੇ ਮੈਂ ਕਹ ਨਵੀਂ ਗੱਡੀ ਆ ਦੇ ਤਾ ਹਲੇ ਮੀਟਰ ਵੀ ਹੁਣੇ ਟੁੱਟਾ ਗੱਡੀ ਮੈਂ ਲੈ ਲਈ ਤੇ ਮੈਂ ਕਿਸੇ ਦੀ ਕੰਮ ਪਵਾਇਆ ਮੈਂ ਗੱਡੀ ਲੈ ਲਈ ਆ ਅੱਛਾ ਮੈਂ ਕਿਸੇ ਮੋਟਰਸਾਈਕਲ ਦੁਕਾਨ ਤੇ ਜਾਣਾ ਵਾ ਆ ਜਾ ਗੋਡੀ ਤੇ ਫੜਾਇਓ ਇਹਦਾ ਹਾਂਜੀ ਆ ਗੋਡੀ ਫੜਾ ਆ ਲੋ ਜੀ ਆਹ ਆਹ ਕਰੋ ਕਰੋ ਦੋਸਤਾ ਪੱਕਾ ਯਾਰ ਘੰਟਾ ਹੋ ਗਿਆ ਗਾਂਗ ਦੇ ਗਿਆ ਗੱਡੀ ਆ ਸਾਰੇ ਕੰਮ ਤੁਸੀਂ ਕਹਿਣਾ ਲੈ ਕੇ ਦੇਣੀ ਆ ਮੈਨੂੰ ਹਾਂਜੀ ਕਹਿਣਾ ਲੈ ਕੇ ਦੇਣੀ ਦੋਤਾ ਕੰਮ ਮੈਂ ਕਰਦਾ ਤੁਹਾਡੇ ਘਰ ਨਹਿਰੀ ਪਾਣੀ ਆਈਆਂ ਕਰਨਾ ਹੈ ਨਹੀਂ ਤੇ ਉਹ ਮਨ ਮਨ ਦੁੱਧ ਨਹੀਂ ਪੈਦਾ ਕਿਹਦੇ ਵਿੱਚ ਆਏ ਕੂਵਤ ਲੈਣਾ ਦਫਤਰ ਇੱਥੋਂ ਕਰਜ਼ਾ ਲੈਣਾ ਆ ਗੱਡੀ ਦਾ ਕੰਮ ਕਰਾਉਣ ਤੇ ਮੈਂ ਨਾ ਕੈਨਾ ਲੈਣ ਜਾਂਦਾ ਦੁਕਾਨ ਤੋਂ ਉਹ ਬਾਹ ਕੈਨਾ ਤੁਹਾਡੇ ਜੋ ਲੈ ਦੱਸ ਕਿਹੜੀਆਂ ਕੈਨਾ ਲੱਭਦਾ ਫਿਰਦਾ ਸਾਡੇ ਕੋਲ ਤਾਂ ਲੈਟਾਂ ਪਈਆਂ ਉਹਦੇ ਮੇਰੇ ਜਦੋਂ ਉੱਠਦਾ ਨਾ ਮੈਂ 5 ਵਜੇ ਦੁੱਧ ਲੈਣ ਜਾਂਦਾ ਤੇ ਮੂੰਹ ਨਹੀਂ ਧੋਂਦਾ ਧੋਣਾ ਮੂੰਹ ਧੋ ਕੇ ਜਾਂਦਾ ਗੱਡੀ ਤੇ ਬਹਿ ਕੇ ਅੱਛਾ ਦੁੱਧ ਮੈਂਟਾ ਤੋਂ ਬਹੁਤਾ ਜਿਆਦਾ ਡੋਲਾ ਆਇਆ ਤਾਂ ਪਾਣੀ ਪਾ ਕੇ ਬਧਾਉਣਾ ਵੀ ਹੈ ਨਾ ਕੱਚਾ ਦਾ ਮਤਲਬ ਨਹਿਰ ਦੁੱਧ ਹਾਂ ਨਹਿਰ ਦੁੱਧ ਨਹਿਰੀ ਦੁੱਧ ਆਜੀ ਇਹਨੇ ਲਾਦਾ ਕੁਛ ਨਹੀਂ ਪਤਾ ਤੇ ਸਾਡੇ ਕੋਲ ਇਹਨੇ ਕੱਖ ਵੀ ਨਹੀਂ ਕਰਾਉਣਾ ਸਾਨੂੰ ਕੱਲੀ ਕੱਲੀ ਗੱਡੀ ਗਨਾਤੀ ਅੱਛਾ ਗੱਡੀ ਗੱਡੀ ਧੋਣੀ ਹੈ ਖੁਸ਼ਬੂ ਆਵੇ ਹੈ ਗੱਡੀ ਧੋਣੀ ਤਾਂ ਖੁਸ਼ਬੂ ਆਵੇ ਕਿਹੜੇ ਸ਼ੈਂਪੂ ਨਾਲ ਧੋਦ ਮੈਂ ਇਹਨੂੰ ਗੱਡੀ ਖੁਸ਼ਬੂ ਨਾਲ ਧੋ ਦੇਵਾਂ ਲੱਤੇ ਦੀ ਖੁਸ਼ਬੂ ਡਰਾਮੇ ਹਾਂ ਹਾਂ ਉਹ ਪਾ ਜਾਣਦੇ ਕਿਹੜੇ ਕੰਮ ਨੂੰ ਤਾਂ ਸਰਵਿਸ ਸਟੇਸ਼ਨ ਹੈ ਯਾਰ ਇਹ ਮਕੈਨਿਕ ਦੀ ਦੁਕਾਨ ਆ ਉਹ ਤੇ ਨਵੀਂ ਗੱਡੀ ਆ ਕੀ
ਤੇਰਾ ਮੂੰਹ ਹੀ ਬੜਾ ਕੱਚੇ ਗੱਲੇ ਵਰਗਾ ਮੈਂ ਕਿਹਾ ਉੜਦੀ ਜਾਵੇ ਬਸ ਉੜਦੀ ਜਾਵੇ ਐਸਾ ਕੋਈ ਕਰਦੇ ਤੂੰ ਹਾਂਜੀ ਉੜਦੀ ਜਾਵੇ ਤੂੰ ਏਦਾਂ ਕਹਿੰਦੇ ਤੇ ਛੱਤ ਵਾਲਾ ਮੱਕਾ ਲਵਾ ਗੱਲ ਨਾ ਹੋਈ ਉਹ ਤਾਂ ਭਾਅ ਮੈਨੂੰ ਕਿੱਦਾਂ ਹਟਾ ਦੇਵਾਂ ਯਾਰ ਬੰਬ ਬਾਂਡਾ ਥੱਲੇ ਕਾਕਾ ਇਹਨੂੰ ਖੋਲ ਧਿਆਨ ਨਾ ਖੋਲੀ ਤੂੰ ਖੋਲਣਾ ਇੰਜਣ ਤੇ ਉਹਨੇ ਟਾਇਰ ਜਾਣਾ ਮਗਰ ਦਾ ਅੱਛਾ ਇਹਦੇ ਇੰਜਣ ਨੂੰ ਕੁਛ ਨਹੀਂ ਕਰਨਾ ਤੇ ਇੰਜਣ ਚੰਗੀ ਤਰ੍ਹਾਂ ਖੋਲ ਦੇਣਾ ਉਹ ਕਿਹੜਾ ਗੈਪੀ ਇੰਜਣ ਖੋਲ ਲਵਾਂ ਇੰਜਣ ਨੂੰ ਕਰਨਾ ਨਹੀਂ ਨਾ ਕੁਛ ਵੀ ਕਿਹੜੀ ਜਨਾਤ ਦੇ ਇਲਾਕੇ 'ਚ ਗੱਡੀ ਸਹੀ ਕਰਾਉਣਾ ਆ ਗੱਡੀ ਪਲਾਸਟਿਕ ਦੀ ਚਾਬੀ ਕਿਹੜਾ ਮੈਂ ਇਹਨੂੰ ਦੱਸ ਯਾਰ ਕਿਹੜੀ ਕੈਂਚੀ ਨਾਲ ਨਟ ਖੋਲ ਲਵਾਂ ਇਹਦੇ ਆ ਜਰਾ ਗੱਡੀ ਬੜੇ ਚਾਵਾਂ ਨਾਲ ਰੱਖੀ ਆ ਆ ਲੋਹੇ ਦਾ ਜ਼ਾਰ ਕੋਈ ਨਹੀਂ ਲਾਉਣਾ ਮੇਰੀ ਗੱਡੀ ਨੂੰ ਜੇ ਚਾਵਾਂ ਮਾਂ ਵਾਲਾ ਕੋ ਕੰਗੇ ਲੈ ਆਈ ਆ ਇਹਦੇ ਵਾਲ ਬੋਣੇ ਪਾਪਣਾ ਇਹਦਾ ਕਿਹੜੀ ਹਦੀ ਕਰ ਜਾਨੀ ਗੱਡੀ ਆ ਆ ਤੇਰੇ ਤੇਰੇ ਸ਼ਗਿਰਦ ਨੇ ਕਿਹਾ ਵਾ ਜਿਹੜੀ ਇਹਨੇ ਮੌਲਾ ਜੱਟ ਫਿਲਮ 'ਚ ਚੱਲਣਾ ਆ ਕਰਨਾ ਕੀ ਆ ਦੱਸ ਗੱਡੀ ਅੱਛਾ ਲੋਹੇ ਦਾ ਜ਼ਾਰ ਨਹੀਂ ਲਾਉਣਾ ਗੱਡੀ ਨੂੰ ਹਾਂਜੀ ਲੋਹੇ ਦਾ ਜ਼ਾਰ ਨਹੀਂ ਗੱਡੀ ਨੂੰ ਲਾਉਣਾ ਤੇ ਫੇਰ ਕਿਹੜਾ ਲਾਉਣਾ ਉਹੀ ਕਹਿੰਦੇ ਬੜੇ ਚਾਵਾਂ ਨਾਲ ਪਰ ਰੱਖੀ ਗੱਡੀ ਉਹਦੇ 'ਚ ਚਾਵਾਂ ਨਾਲ ਰੱਖੀ ਤੈਨੂੰ ਸ਼ੀਸ਼ੇ 'ਚ ਰੱਖ ਸਾਡੀ ਕੋਲ ਕਾਹਦੀ ਲੈ ਆ ਪਹਿਲੇ ਦਰਾਜ਼ 'ਚ ਰੱਖੀ ਸੀ ਉਹ ਯਾਰ ਕਿਹੜੀ ਤੂੰ ਪੰਜਾਬ ਵਾਲੀ ਗੱਡੀ ਲੈ ਬੈਠਾ ਐਪ ਵਾਲੀ ਦਰਾਜ਼ ਨਹੀਂ ਦਰਾਜ਼ pk.com ਉੱਥੇ ਰੱਖੀ ਹੋਈ ਹੈ ਦਾੜਾ ਦੁਖਦੀਆਂ
ਮੈਂ ਕਿਹਾ ਲੋਹਾ ਨਹੀਂ ਲਾਉਣਾ ਗੱਡੀ ਲੋਹਾ ਨਹੀਂ ਲਾਉਣਾ ਉਹ ਯਾਰ ਲੋਹਾ ਨਹੀਂ ਲਾਉਣਾ ਕੀ ਗੱਲ ਹੈ ਬਾਹਰ ਦੀ ਕਸਰ ਤੂੰ ਦੰਦਾਂ ਨਾਲ ਖੋਲੋ ਗੱਡੀ ਦੰਦਾਂ ਨਾਲ ਖੋਲੋ ਤੂੰ ਸਤਾਸ਼ ਵੀਰ ਨਾਲ ਦੰਦਾਂ ਨਾਲ ਗੱਡੀ ਖੋਲੋ ਯਾਰ ਚੰਗੇ ਇਹਦੇ ਦੰਦਾਂ ਨਾਲ ਠੀਕੇ ਕਰ ਰਹੇ ਆ ਯਾਰ ਥੱਲੇ ਲੰਮਾ ਪੈ ਜਾ ਤੇ ਮੂੰਹ ਨਾਲ ਨਟ ਖੋਲੇ ਦਾ ਆਹੋ ਚੰਗਾ ਬਾਈ ਵੀਲਰ ਖੋਲਣ ਲਿਆ ਹਾਂ ਮੂੰਹ ਨਾ ਖੋਲ ਤੇ ਮੋਬ ਲੈ ਤੇਰੇ ਉੱਤੇ ਪਵੇ ਸਾਰਾ ਜ਼ਮੀਨ ਤੇ ਨਾ ਨੂੜੇ ਮੋਬ ਲੈ ਲੈਦਾ ਮੈਂ ਘਰ ਦੱਸ ਕੇ ਆ ਕੇ ਸਹੀ ਸਲਾਮਤ ਆਉਂਗਾ ਤੇਜੀ ਗੱਡੀ ਦੀ ਕੋ ਸਹੀ ਕਰਕੇ ਮੈਂ ਛੱਡ ਨਹੀਂ ਜਾਣਾ ਤੁਹਾਨੂੰ ਆਪਣੇ ਜ਼ਮੀਨ ਨੂੰ ਲਾ ਕੇ ਦਸਾਂ ਦੇ ਰਸ ਲੈ ਵੇ ਉੱਥੇ ਤੇ ਮੋਬ ਲੈ ਨਾ ਪੇਂ ਪੇਂ ਖਾਓ ਦਾਣਾ ਕਢਾਈ ਜਾਂ ਲੋਹਾ ਨਹੀਂ ਕੱਟੀ ਮੋਨਾ ਤੇ ਬਾਕੀ ਨੱਟ ਕੋਲ ਬੈਠ ਥੱਲੇ ਓ ਯਾਰ ਥੱਲੇ ਬੈ ਜਾਓ ਲੋਹਾ ਕਿਉਂ ਨਹੀਂ ਲਾਉਣਾ ਜੀ ਯਾਰ ਹੱਥ ਨਾ ਖੋਲੋ ਦੋਇਆ ਨਹੀਂ ਲਾਉਣਾ ਕੀ ਕਰਨ ਨੇ ਅਰੇ ਯਾਰ ਹੱਥ ਨਾ ਯਾਰ ਕਿਹੜੀ ਐ ਸੀ ਤੂੰ ਪੀਰਾਂ ਦੀ ਗੱਡੀ ਲੈ ਆ ਆਪਣੇ ਆ ਚੱਲ ਖੋਲੋ ਗੱਡੀ ਆ ਗੱਡੀ ਤੇਰੇ ਵੀ ਉੱਤੇ ਦੋ ਬੁਖਾਰ ਕੀ ਹੋਇਆ ਗੱਡੀ ਚੰਗੀ ਤਰ੍ਹਾਂ ਸਾਫ਼ ਵੀ ਕਰਨੀ ਆ ਹਾਂਜੀ ਕੱਪੜੇ ਨਹੀਂ ਸਾਫ਼ ਕਰਨੀ ਠੀਕ ਹੈ ਚੜਾਵਾ ਚੜਾਵਾ ਖੋਲੀ ਗੱਡੀ ਮੂੰਹ ਨਾ ਖੋਲੀ ਛੱਡ ਦੋ ਯਾਰ ਆਧਾਰ ਛੱਡ ਦੋ ਤੋ ਵੀ 87 ਗਿਰਦ ਗੱਡੀ ਸਟਾਰਟ ਮੂੰਹ ਨਾ ਖੋਲੀ ਉਹ ਭਾ ਤੂੰ ਕਿਹੜੇ ਆਪਣੇ ਪੀਰਾਂ ਨੂੰ ਗੱਡੀ ਦੇਣੀ ਹੈ ਜਿਹੜੀ ਵੀ ਤੂੰ ਐਡੀ ਸਾਂਭ ਕਰਨ ਦੇ ਮੂੰਹ ਨਾ ਖੋਲੀ ਆਧਾਰ ਨਹੀਂ ਮਾਰਾ ਮੈਂ ਕਿਹੜਾ ਮੈਂ ਤੇ ਗਾਵਾ ਮੂੰਹ ਨਾ ਗੱਡੀ ਖੋਲਣੀ ਯਾਰ ਮੈਨੂੰ ਨਹੀਂ ਪਤਾ ਗੱਡੀ ਮੂੰਹ ਨਾ ਖੋਲੀ ਖੋਲੋ ਖੋਲੋ ਕਿਹੜੀ ਤੂੰ ਚੱਲ ਭਾ ਗੱਡੀ ਲੈ ਕੇ ਤੂੰ ਸਾਡੇ ਕੋਲ ਖੋਲ ਨਿਕਲ ਇਹਨਾਂ ਆ ਗਿਆ ਭਾ ਕਿੱਥੇ ਚੱਲਾਂ ਅਗਲੀ ਦੁਕਾਨ ਤੇ ਹੈ ਅਗਲੀ ਦੁਕਾਨ ਤੇ ਅਗਲੀ ਦੁਕਾਨ ਚੱਲ ਜਾ ਉੱਥੇ ਕਿਸ਼ਤਾਂ ਦੇਣੀਆਂ ਇਹਦੀਆਂ ਚੱਲ ਜਾ ਭਾ ਸਾਡੇ ਕੋਲ ਨਹੀਂ ਆਂਦੀ ਗੱਡੀ ਤਾਂ ਇਹਦਾ ਸਟੈਂਡ ਵੀ ਪੈਣ ਵਾਲਾ ਨਿਕਲ ਮੇਰਾ ਪੁੱਤ ਲੈ ਕੇ ਇਹਨੂੰ ਹੁਣ ਕਿੱਦਣ ਆਵਾਂ ਹੈ ਕਿੱਦਣ ਆਵਾਂ ਜਿੱਦਣ ਜੁਮੇ ਵਾਲ ਦੇਣਾ ਜਿੱਦਣ ਦੁਕਾਨ ਬੰਦ ਹੋਣੀ